इजराइल की पिठ ते अमरीका खड़ा होया। इथों चले जाओ नहीं तो मारे जाओगे। इजराइल नूं कोई कुछ कहण वाला जम्मिया ही नहीं। मदद लैके आउण वालियां नूं गिरफ्तार कर लिया। भारत दिन ब दिन चीन दे नेड़े हुंदा जांदा। इजराइल ने कतर विच पटाके नहीं सी चलाए, सगों मिसाइलां मारियां सी। 5 सालां बाद फिर तो चीन ते भारत विचकार सीधी फ्लाइट शुरू हो चुकी है। अमरीका दा मध्य पूर्व विच सब तो वड्डा मिलिटरी बेस स्टेशन कतर विच आ। दोवां देशां दीयां फौजां पहलां भी साझा जंगी अभ्यास करदियां सी। बंब तां मिले ही नहीं, मैनूं गलत रिपोर्ट्स मिलियां सी। आई एम सॉरी। यूके दे मानचेस्टर शहर विच सिनागॉग भाव के ਉਹ ਥਾਂ ਜਿੱਥੇ ਯਹੂਦੀ अपना पाठ पूजा करते आ, ਉਹਦੇ ਨੇੜੇ ਕਾਰ ਨਾਲ ਟੱਕਰ ਤੇ ਚਾਕੂ ਨਾਲ ਹਮਲਾ ਕੀਤਾ ਗਿਆ। ਇਸ ਘਟਨਾ ਦੌਰਾਨ ਹਮਲਾਵਰ ਤੇ 2 ਲੋਕਾਂ ਦੀ ਮੌਤ ਹੋ ਗਈ। ਇਸ ਮੌਕੇ ਤੇ ਪੁਲਿਸ ਨੇ ਬੰਬ ਨਿਰੋਧਕ ਦਸਤੇ ਨੂੰ ਵੀ ਬੁਲਾਇਆ ਤੇ ਇਸ ਹਮਲੇ ਵਿੱਚ 3 ਹੋਰ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋਏ। ਤੇ ਸਭ ਤੋਂ ਅਹਿਮ ਗੱਲ ਕਿ ਇਹ ਘਟਨਾ ਯਹੂਦੀਆਂ ਦੇ ਪਵਿੱਤਰ ਦਿਨ ਯੋਮ ਕਿਪੁਰ ਵਾਲੇ ਦਿਨ ਵਾਪਰੀ। ਅਸਲ ਵਿੱਚ ਦੁਨੀਆ ਦੇ ਅਮਨ ਪਸੰਦ ਲੋਕਾਂ ਵਿੱਚ ਯਹੂਦੀਆਂ ਖਿਲਾਫ ਗੁੱਸਾ ਦਿਨ ਬ ਦਿਨ ਵਧਦਾ ਜਾ ਰਿਹਾ, ਕਿਉਂਕਿ ਜਿਸ ਬੇਰਹਿਮੀ ਨਾਲ ਇਜ਼ਰਾਈਲ ਗਾਜ਼ਾ ਪੱਟੀ ਦੇ ਲੋਕਾਂ ਨੂੰ ਮਾਰਦਾ ਪਿਆ ਤੇ ਸ਼ਰੇਆਮ ਧਮਕੀਆਂ ਦਿੰਦਾ ਪਿਆ, ਉਹਦੇ ਨਾਲ ਸਥਿਤੀ ਦਿਨ ਬ ਦਿਨ ਤਣਾਅਪੂਰਨ ਬਣਦੀ ਜਾ ਰਹੀ ਆ। ਗਾਜ਼ਾ ਪੱਟੀ ਦੇ ਤਾਜ਼ਾ ਹਾਲਾਤ ਕੀ ਆ, ਉਹਦੇ ਸੰਬੰਧੀ ਅਸੀਂ ਤੁਹਾਡੇ ਨਾਲ ਸਕਰੀਨ ਸਾਂਝੀ ਕਰਦੇ ਹਾਂ। ਇਜ਼ਰਾਈਲ blocks the main road to Gaza City, gives residents last chance to leave। ਭਾਵ ਕਿ ਇਜ਼ਰਾਈਲ ਨੇ ਬੜੇ ਸਪਸ਼ਟ ਸ਼ਬਦਾਂ ਵਿੱਚ ਕਹਿ ਦਿੱਤਾ ਗਾਜ਼ਾ ਦੇ ਲੋਕਾਂ ਨੂੰ ਕਿ ਇੱਥੋਂ ਚਲੇ ਜਾਓ ਨਹੀਂ ਤਾਂ ਮਾਰੇ ਜਾਓਗੇ, ਉਹ ਵੀ ਸਾਰੇ ਦੇ ਸਾਰੇ, ਤੇ ਇਹ ਤੁਹਾਡਾ ਆਖਰੀ ਮੌਕਾ ਜਾਣ ਦਾ। ਹਾਲਾਂਕਿ ਇਹ ਗੱਲ ਵੀ ਬੜੀ ਸਾਫ਼ ਤੇ ਸਪਸ਼ਟ ਆ ਕਿ ਇਜ਼ਰਾਈਲ ਦੀਆਂ ਫੌਜਾਂ ਅੱਗੇ ਅੜਨ ਲਈ ਗਾਜ਼ਾ ਪੱਟੀ ਵਿੱਚ ਆਮ ਸ਼ਹਿਰੀਆਂ ਤੋਂ ਬਿਨਾਂ ਕੋਈ ਵੀ ਹਥਿਆਰਬੰਦ ਫੌਜ ਨਹੀਂ ਆ ਜਿਹੜੀ ਇਜ਼ਰਾਈਲ ਨੂੰ ਟੱਕਰ ਦੇ ਸਕੇ। ਹਾਲਾਂਕਿ ਮੱਧ ਪੂਰਬ ਵਿੱਚ ਇਜ਼ਰਾਈਲ ਨੂੰ ਕੋਈ ਕੁਝ ਕਹਿਣ ਵਾਲਾ ਜੰਮਿਆ ਹੀ ਨਹੀਂ ਆ, ਕਿਉਂਕਿ ਇਜ਼ਰਾਈਲ ਦੀ ਪਿੱਠ ਤੇ ਅਮਰੀਕਾ ਖੜਾ ਹੋਇਆ। ਅਮਰੀਕਾ ਨੇ ਹੁਣੇ ਕਤਰ ਬਾਰੇ ਇੱਕ ਬਿਆਨ ਦਿੱਤਾ। ਕੀ ਕਿਹਾ ਬਿਆਨ ਵਿੱਚ, ਆਓ ਸਕਰੀਨ ਤੇ ਵੇਖਦੇ ਹਾਂ। ਟਰੰਪ ਆਰਡਰ ਪਲੇजेस ਟੂ US will defend Qatar in event of attack। मतलब ਅਮਰੀਕਾ ਕਤਰ ਨੂੰ ਹਰ ਹਾਲ ਤੇ ਹਰ ਹਿੱਲੇ ਬਾਹਰੀ ਹਮਲਿਆਂ ਤੋਂ ਬਚਾਊਗਾ। ਜ਼ਿਕਰਯੋਗ ਹੈ ਕਿ ਅਮਰੀਕਾ ਦਾ ਮੱਧ ਪੂਰਬ ਵਿੱਚ ਸਭ ਤੋਂ ਵੱਡਾ ਮਿਲਟਰੀ ਬੇਸ ਸਟੇਸ਼ਨ ਕਤਰ ਵਿੱਚ ਆ, ਪਰ ਪਿੱਛੇ ਜੇ ਇਜ਼ਰਾਈਲ ਨੇ ਕਤਰ ਵਿੱਚ ਪਟਾਕੇ ਨਹੀਂ ਸੀ ਚਲਾਏ, ਸਗੋਂ ਮਿਸਾਈਲਾਂ ਮਾਰੀਆਂ ਸੀ ਤੇ ਅਮਰੀਕਾ ਨੇ ਇਸ ਮਸਲੇ ਤੇ ਕੁਝ ਨਹੀਂ ਕੀਤਾ, ਕਿਉਂਕਿ ਇਹ ਹਮਲਾ ਹੋਇਆ ਹੀ ਅਮਰੀਕਾ ਦੀ ਸ਼ਹਿ ਤੇ ਸੀ। ਉਧਰੋਂ ਤੁਰਕੀ ਦੇ ਇੱਕ NGO ਜਿਹਦਾ ਨਾਂ ਫਾਊਂਡੇਸ਼ਨ ਫॉर ਹਿਊਮਨ ਰਾਈਟਸ ਐਂਡ ਫਰੀडम्स ਐਂਡ ਹਿਊਮੈਨਿਟੇਰੀਅਨ ਰਿਲੀਫ ਆ, ਉਹਨੇ ਸਮੁੰਦਰੀ ਜਹਾਜ਼ਾਂ ਦਾ ਇੱਕ ਸਮੂਹ ਗਾਜ਼ਾ ਪੱਟੀ ਵੱਲ ਭੇਜਿਆ, ਜਿਹਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ, ਦਵਾਈਆਂ ਤੇ ਹੋਰ ਲੋੜ ਦੀਆਂ ਚੀਜ਼ਾਂ ਸੀ। ਪਰ ਇਜ਼ਰਾਈਲ ਨੇ ਇਹਨਾਂ ਸਮੁੰਦਰੀ ਜਹਾਜ਼ਾਂ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਪਰ ਜਦੋਂ ਇਟਲੀ ਨੇ ਇਹਨਾਂ ਜਹਾਜ਼ਾਂ ਦੀ ਰਾਖੀ ਵਾਸਤੇ ਆਪਣੇ ਜੰਗੀ ਬੇੜੇ ਤੋੜ ਦਿੱਤੇ ਤਾਂ ਇਜ਼ਰਾਈਲ ਨੇ ਹਮਲਾ ਕਰਨਾ ਛੱਡ ਦਿੱਤਾ। ਪਰ ਇਹ ਜ਼ਰੂਰੀ ਵਸਤਾਂ ਜਾਂ ਕਹਿ ਲਓ ਕਿ ਇਹ ਮਦਦ ਇਜ਼ਰਾਈਲ ਨੇ ਗਾਜ਼ਾ ਦੇ ਲੋਕਾਂ ਤੱਕ ਬਿਲਕੁਲ ਵੀ ਨਹੀਂ ਪਹੁੰਚਣ ਦਿੱਤੀ, ਸਗੋਂ ਮਦਦ ਲੈ ਕੇ ਆਉਣ ਵਾਲਿਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੀ ਗ੍ਰਿਫਤਾਰੀ ਦੇ ਰੋਸ ਵਜੋਂ ਦੁਨੀਆ ਦੇ ਕਈ ਮੁਲਕਾਂ ਵਿੱਚ ਰੋਸ ਮੁਜ਼ਾਹਰੇ ਸ਼ੁਰੂ ਹੋ ਗਏ। ਇਸ ਤਰ੍ਹਾਂ ਅਮਰੀਕਾ ਦੀ ਸ਼ਹਿ ਤੇ ਇਜ਼ਰਾਈਲ ਵੱਲੋਂ ਮੱਧ ਪੂਰਬ ਦੇ ਸ਼ਹਿਰ ਗਾਜ਼ਾ ਵਿੱਚ ਮਨੁੱਖਤਾ ਦਾ ਕਤਲੇਆਮ ਲਗਾਤਾਰ ਜਾਰੀ ਆ ਪਿਛਲੇ 2 ਸਾਲਾਂ ਤੋਂ। ਉਧਰੋਂ ਅਮਰੀਕਾ ਦੇ ਰਾਸ਼ਟਰਪਤੀ ਟਰੰਪ यूके ਦੇ ਸਾਬਕਾ ਪ੍ਰਧਾਨ ਮੰਤਰੀ ਟੋਨੀ ਬਲੇਅਰ ਨੂੰ ਕਹਿ ਰਿਹਾ ਕਿ ਤੁਹਾਨੂੰ ਗਾਜ਼ਾ ਵਿੱਚ ਵਾਇਸਰਾਏ ਲਾਇਆ ਜਾਵੇਗਾ। ਇਹ ਬਿਲਕੁਲ ਉਸੇ ਤਰ੍ਹਾਂ ਜਦੋਂ ਭਾਰਤ
ਅੰਗਰੇਜ਼ਾਂ ਦੀ ਇੱਕ ਕਲੋਨੀ ਜਾਂ ਕਹਿ ਲਓ ਕਿ ਬਸਤੀ ਸੀ ਤੇ ਕੰਟਰੋਲ ਤਾਂ ਭਾਰਤ ਨੂੰ ਯੂਕੇ ਦੀ ਹਕੂਮਤ ਹੀ ਕਰਦੀ ਸੀ। ਪਰ ਕੰਟਰੋਲ ਕਰਨ ਵਾਸਤੇ ਯੂਕੇ ਵੱਲੋਂ ਭਾਰਤ ਵਿੱਚ ਇੱਕ ਵਾਇਸਰਾਏ ਲਾਇਆ ਜਾਂਦਾ ਸੀ, ਜਿਹੜਾ ਸਾਰੇ ਭਾਰਤ ਦਾ ਕਰਤਾ ਧਰਤਾ ਹੁੰਦਾ ਸੀ। ਉਸੇ ਹੀ ਤਰਜ਼ ਤੇ ਟਰੰਪ ਪ੍ਰਸ਼ਾਸਨ ਵੱਲੋਂ ਟੋਨੀ ਬਲੇਅਰ ਨੂੰ ਗਾਜ਼ਾ ਵਿੱਚ ਵਾਇਸਰਾਏ ਲਾਉਣ ਦੀ ਪੇਸ਼ਕਸ਼ ਕੀਤੀ ਜਾ ਰਹੀ ਹੈ। ਇਹ ਟੋਨੀ ਬਲੇਅਰ ਜਦੋਂ ਯੂਕੇ ਦਾ ਪ੍ਰਧਾਨ ਮੰਤਰੀ ਸੀ ਤਾਂ ਇਹਨੇ ਛਾਤੀ ਤੇ ਹੱਥ ਮਾਰ ਕੇ ਕਿਹਾ ਸੀ ਕਿ ਇਰਾਕ ਪਰਮਾਣੂ ਬੰਬ ਬਣਾਉਣ ਦੇ ਬਹੁਤ ਨੇੜੇ ਆ ਤੇ ਦੁਨੀਆ ਨੂੰ ਬਹੁਤ ਵੱਡਾ ਖਤਰਾ। ਪਰ 10 ਲੱਖ ਇਰਾਕੀ ਲੋਕਾਂ ਨੂੰ ਕਤਲ ਕਰਨ ਮਗਰੋਂ ਇਹਨੇ ਬੜੇ ਭੋਲੇ ਜਿਹੇ ਮੂੰਹ ਨਾਲ ਕਹਿ ਦਿੱਤਾ ਕਿ ਬੰਬ ਤਾਂ ਮਿਲੇ ਹੀ ਨਹੀਂ, ਮੈਨੂੰ ਗਲਤ ਰਿਪੋਰਟਸ ਮਿਲੀਆਂ ਸੀ, ਆਮ ਸੌਰੀ। ਇਸੇ ਟੋਨੀ ਬਲੇਅਰ ਨੂੰ ਗਾਜ਼ਾ ਪੱਟੀ ਦਾ ਵਾਇਸਰਾਏ ਬਣਾਉਣ ਦਾ ਮਤਲਬ ਇਹ ਆ ਕਿ ਜਿਹੜੀ ਕਸਰ ਇਰਾਕ 'ਚ ਰਹਿ ਗਈ ਸੀ ਉਹ ਹੁਣ ਗਾਜ਼ਾ ਪੱਟੀ 'ਚ ਪੂਰੀ ਕਰ ਲਈ ਜਾਵੇ। ਉਧਰੋਂ ਟਰੰਪ ਪ੍ਰਸ਼ਾਸਨ ਦਿਨ ਬ ਦਿਨ ਭਾਰਤ ਦੀ ਚੂੜੀ ਕੱਸੀ ਜਾਂਦਾ ਪਿਆ। ਪਹਿਲਾਂ 25% ਟੈਕਸ, ਫਿਰ 25% ਪੈਨਲਟੀ, ਫਿਰ H1B ਵੀਜ਼ਾ ਫੀਸ ਦਾ $1500 ਤੋਂ ਸਿੱਧਾ $1 ਲੱਖ ਤੱਕ ਵਧਣਾ। ਉਸ ਤੋਂ ਬਾਅਦ ਸਾਰੀਆਂ ਅੰਤਰਰਾਸ਼ਟਰੀ ਫਿਲਮਾਂ ਤੇ 100% ਟੈਕਸ ਲਾਉਣਾ। ਬੇਸ਼ੱਕ ਟਰੰਪ ਪ੍ਰਸ਼ਾਸਨ ਇਹ ਸਾਰਾ ਕੁਝ ਭਾਰਤ ਤੇ ਦਬਾਅ ਬਣਾਉਣ ਲਈ ਹੀ ਕਰਦਾ ਪਿਆ, ਪਰ ਇਹਦਾ ਮਤਲਬ ਇਹ ਨਹੀਂ ਕਿ ਇਹਨਾਂ ਦੋਵਾਂ ਦੇਸ਼ਾਂ ਦਾ ਰਿਸ਼ਤਾ ਬਿਲਕੁਲ ਖਤਮ ਹੋ ਚੁੱਕਾ। ਦੋਵਾਂ ਦੇਸ਼ਾਂ ਦੀਆਂ ਫੌਜਾਂ ਪਹਿਲਾਂ ਵੀ ਸਾਂਝਾ ਜੰਗੀ ਅਭਿਆਸ ਕਰਦੀਆਂ ਸੀ ਤੇ ਅੱਗੇ ਵੀ ਕਰਦੀਆਂ ਹੀ ਰਹਿਣਗੀਆਂ। ਜਿਸ ਦਿਨ ਇਹ ਜੰਗੀ ਅਭਿਆਸ ਬੰਦ ਹੋ ਗਿਆ ਤਾਂ ਸਮਝੋ ਉਸ ਦਿਨ ਇਹਨਾਂ ਦੋਵਾਂ ਮੁਲਕਾਂ ਦੇ ਰਿਸ਼ਤੇ ਵਿੱਚ ਡਾਢੀ ਖਟਾਸ ਜਾਂ ਤਰੇੜ ਪੈ ਚੁੱਕੀ ਹੋਊਗੀ। ਹਾਲਾਂਕਿ ਟਰੰਪ ਪ੍ਰਸ਼ਾਸਨ ਭਾਰਤ ਤੇ ਦੋਸ਼ ਲਾ ਰਿਹਾ ਕਿ ਭਾਰਤ ਰੂਸ ਕੋਲੋਂ ਤੇਲ ਖਰੀਦਦਾ, ਜਿਹਦੇ ਕਰਕੇ ਭਾਰਤ ਤੇ ਪਾਬੰਦੀਆਂ ਜਾਰੀ ਆ। ਪਰ ਤੁਹਾਨੂੰ ਜਾਣ ਕੇ ਬੜੀ ਹੈਰਾਨੀ ਹੋਊਗੀ ਕਿ ਅਮਰੀਕਾ ਖੁਦ ਬੜੀ ਵੱਡੀ ਮਾਤਰਾ 'ਚ ਰੂਸ ਕੋਲੋਂ ਯੂਰੇਨੀਅਮ ਖਰੀਦਦਾ ਪਿਆ। ਯੂਰੇਨੀਅਮ ਇੱਕ ਇਹੋ ਜਿਹਾ ਬਾਲਣ ਆ ਜਿਹੜਾ ਪਰਮਾਣੂ ਬੰਬ ਤੇ ਬਿਜਲੀ ਬਣਾਉਣ ਦੇ ਕੰਮ ਆਉਂਦਾ। ਇੱਕ ਰੇਡੀਓ ਐਕਟਿਵ ਪਦਾਰਥ ਆ ਤੇ ਰੂਸ ਕੋਲੋਂ ਸਸਤਾ ਮਿਲਣ ਕਰਕੇ ਅਮਰੀਕੀ ਕੰਪਨੀਆਂ ਵੱਡੀ ਮਾਤਰਾ ਵਿੱਚ ਰੂਸ ਕੋਲੋਂ ਖਰੀਦੀਆਂ ਪਈਆਂ। ਪਰ ਕਹਾਵਤ ਆ ਨਾ ਕਿ ਜਿਹਦੀ ਲਾਠੀ ਉਸੇ ਦੀ ਮੱਝ। ਹੁਣ ਟਰੰਪ ਨੂੰ ਕੌਣ ਕਹਿ ਸਕਦਾ ਕਿ ਆਪ ਤਾਂ ਤੁਸੀਂ ਰੂਸ ਕੋਲੋਂ ਯੂਰੇਨੀਅਮ ਖਰੀਦਦੇ ਹੋ ਤੇ ਸਾਨੂੰ ਤੁਸੀਂ ਸਸਤਾ ਤੇਲ ਵੀ ਨਹੀਂ ਲੈਣ ਦਿੰਦੇ, ਜਾਂ ਇਸੇ ਭਾਅ ਤੇ ਤੁਸੀਂ ਸਾਨੂੰ ਦੇ ਦੇਵੋ ਤੇ ਅਸੀਂ ਰੂਸੀ ਬਜਾਏ ਤੁਹਾਡੇ ਕੋਲੋਂ ਲੈ ਲਵਾਂਗੇ। ਜਦੋਂ ਤੋਂ ਟਰੰਪ ਰਾਸ਼ਟਰਪਤੀ ਬਣਿਆ ਉਹ ਅਮਰੀਕਾ ਦਾ ਰਾਸ਼ਟਰਪਤੀ ਘੱਟ ਤੇ ਬਿਜ਼ਨਸਮੈਨ ਵੱਧ ਲੱਗਦਾ। ਟਰੰਪ ਦੀਆਂ ਇਹਨਾਂ ਨੀਤੀਆਂ ਕਰਕੇ ਭਾਰਤ ਦਿਨ ਬ ਦਿਨ ਚੀਨ ਦੇ ਨੇੜੇ ਹੁੰਦਾ ਜਾਂਦਾ। ਕਿਵੇਂ ਨੇੜੇ ਹੁੰਦਾ ਜਾਂਦਾ, ਆਓ ਸਕਰੀਨ ਤੇ ਵੇਖਦੇ ਹਾਂ। ਇੰਡੀਆ ਐਂਡ ਚਾਈਨਾ ਟੂ ਰਿਜ਼ਿਊਮ ਡਾਇਰੈਕਟ ਫਲਾਈਟਸ ਆਫਟਰ 5-year freeze, ਮਤਲਬ 5 ਸਾਲਾਂ ਬਾਅਦ ਫਿਰ ਤੋਂ ਚੀਨ ਤੇ ਭਾਰਤ ਵਿਚਕਾਰ ਸਿੱਧੀ ਫਲਾਈਟ ਸ਼ੁਰੂ ਹੋ ਚੁੱਕੀ ਆ। ਬਦਲਦੇ ਅੰਤਰਰਾਸ਼ਟਰੀ ਹਾਲਾਤਾਂ ਵਿੱਚ ਬਹੁਤ ਸੁਚੇਤ ਹੋ ਕੇ ਚੱਲਣ ਦੀ ਲੋੜ ਆ, ਕਿਉਂਕਿ ਜਿਸ ਰਫ਼ਤਾਰ ਨਾਲ ਚੀਨ ਅੱਗੇ ਵਧਦਾ ਪਿਆ, ਜੇ ਇਸੇ ਰਫ਼ਤਾਰ ਨਾਲ ਚੀਨ ਹੋਰ 18-20 ਸਾਲ ਚੱਲ ਗਿਆ ਤਾਂ ਅਮਰੀਕਾ ਦੀ ਥਾਣੇਦਾਰੀ ਨੂੰ ਜਾਂ ਕਹਿ ਲਓ ਕਿ ਸੁਪਰਮੇਸੀ ਨੂੰ ਬਹੁਤ ਵੱਡਾ ਖਤਰਾ। ਇਸ ਲਈ ਚੀਨ ਨੂੰ ਰੋਕਣ ਵਾਸਤੇ ਅਮਰੀਕਾ ਹਰ ਹੀਲੇ ਭਾਰਤ ਨੂੰ ਵਰਤਣਾ ਚਾਹੁੰਦਾ, ਪਰ ਅਜੇ ਤੱਕ ਭਾਰਤ ਸਰਕਾਰ ਅਮਰੀਕਾ ਦੇ ਕਿਸੇ ਵੀ ਅਜਿਹੇ ਫੈਸਲੇ ਨੂੰ ਸਮਰਥਨ ਨਹੀਂ ਦੇ ਰਹੀ, ਜਿਹਦੇ ਕਰਕੇ ਨਿਤ ਨਵੇਂ ਦਿਨ ਭਾਰਤ ਤੇ ਨਵੇਂ ਦੋਸ਼ ਲਾ ਕੇ ਭਾਰਤੀ ਇਕਨੋਮੀ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਹਦੇ ਨਾਲ ਭਾਰਤ ਨਾਲ ਜੰਗੀ ਮਸ਼ਕਾਂ ਵੀ ਜਾਰੀ ਰਹਿਣਗੀਆਂ, ਜੰਗੀ ਸੌਦੇ ਵੀ ਕੀਤੇ ਜਾਣਗੇ ਤਾਂ ਜੋ ਇਸ ਖਿੱਤੇ ਵਿੱਚ ਚੀਨ ਦੇ ਵਾਧੇ ਪ੍ਰਭਾਵ ਨੂੰ ਰੋਕਿਆ ਜਾ ਸਕੇ।